ये मिश्री, सील, ये सील है, ये मिश्री है। हाँ जी, ये मिश्री है, ये इनको दाने वगैरह डाले हुए हैं, ये पट्ठे वगैरह, ये नीचे मारा है खरगोश है, अभी दिख तो नहीं रहा, कहीं दूबो वो बैठा हुआ, बच्चे उन्होंने देखा क्या खरगोश ने अंदर वो खा रहा, गया किधर, ये जिसने एक और कुकड़ी ये कुकड़ी एक और हमने एक बकरी को दे दिया था उसको, ये एक दो तीन चार पाँच छः सात आठ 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 ने आठ हैं जी, पहले 12 रखे थे, सात निकले, अच्छा जी, 12 में जो है आठ रखे ने, नौ रखे थे, हाँ जी, रखने लगा तो एक बच्चों ने चुक ले जरूरत पे बकरी को नमी नहीं ये कुकड़ी जी आप मुल्तानों लेंदी ਇਹ ਮੁਲਤਾਨ ਵਾਲੀ ਕੁਕੜੀ ਆ, ਮੇਰਾ ਭਰਾ ਬਣਿਆ, ਮੇਰਾ ਭਾਈ ਆ ਜੀ, ਭਾਈ ਫੁੰਮਣ, ਅੱਛਾ ਜੀ, ਫੁੰਮਣ ਮੁਲਤਾਨ ਵਾਲਾ ਪੰਜ ਕੱਸੀ, ਅੱਛਾ ਜੀ, ਉਹਨਾਂ ਕੋਲ ਮੈਂ ਲਈ ਸੀ, ਉਹਨਾਂ ਮੈਨੂੰ ਗਿਫਟ ਦਿੱਤੀ ਸੀ ਇੱਕ, ਮੈਂ ਕਿਹਾ ਯਾਰ ਪੱਠੀਆਂ ਮੈਂ ਵੀ ਸੀਲਾਂ ਸ਼ੌਂਕ ਲੱਗਾ ਕਰਨ, ਮੈਂ ਵੈਸੇ ਨਾ ਬੰਦੇ ਨੂੰ ਖੁਆਇਸ਼ ਹੋਣੀ ਚਾਹੀਦੀ ਆ ਵੀ ਮੈਂ ਕੰਮ ਕਰਨਾ, ਬਾਕੀ ਅੱਲਾ ਪਾਕ ਪੂਰੇ ਕਰਨ ਦਾ, ਬਸ ਮਾੜੀ ਮੂੰਹ ਜੋ ਕੱਢੀ ਸੀ, ਮੈਂ ਕਿਹਾ ਕੁਕੜੀਆਂ ਲੈਂਦੇ ਹਾਂ ਅਤੇ ਲੈਣ, ਤਿੰਨ ਚਾਰ ਸਾਲ ਹੋ ਗਏ ਮੁਰਗੀਆਂ ਸੀਲ ਲੱਭਦਿਆਂ ਨੂੰ, ਅੱਛਾ ਜੀ, ਹੁਣ ਮੇਰੇ ਕੋਲ ਹੋ ਗਈਆਂ ਨੇ ਅੱਠ ਮੁਰਗੀਆਂ, ਅੱਠ ਮੁਰਗੀਆਂ ਦੋਸਤਾਂ ਕੋਲ ਆਉਂਦੀਆਂ ਨਾ, ਯਾਨੀ ਕਿ ਮੈਂ ਲੈ ਗਈਆਂ ਪਿੱਛੇ, ਪਿਛਲੇ ਸਾਲ ਆਪਣੇ ਕੋਲ ਆਈਆਂ ਸੀ ਆਸਟ੍ਰੇਲੀਅਨ ਨਸਲ ਦੀਆਂ ਚੀਨੀਆਂ, ਉਹ ਆਈਆਂ ਚੀਨੀਆਂ, ਉਹ ਬੜੇ ਚੰਗੇ ਕਾਦੇ ਸਾਹਿਬ ਸੀ ਮਾਸ਼ਾਅੱਲਾ, ਅੱਲਾ ਉਹਨਾਂ ਭਲਾ ਕਰੇ, ਉਹਨਾਂ ਨੇ ਸਾਨੂੰ ਗਿਫਟ ਤੌਰ ਬਾਅਦ ਦੇ ਵਿੱਚ ਰਾਬਤਾ ਵੀ ਹੋਇਆ ਪਰ ਸਾਡੇ ਕੋਲ ਨਹੀਂ ਪਹੁੰਚਿਆ ਗਿਆ, ਹਾਂਜੀ, ਬਾਕੀ ਉਹਨਾਂ ਨੂੰ ਵੀ ਇਨਸ਼ਾਅੱਲਾ ਆਪਾਂ ਨਾ ਉਹਨਾਂ ਦਾ ਸ਼ੌਕ ਕਰਾਵਾਂਗੇ, ਅੱਛਾ ਜੀ, ਉਹਨਾਂ ਨੇ ਸਾਨੂੰ ਗਿਫਟ ਤੌਰ 'ਤੇ ਦੋ ਮੁਰਗੀਆਂ, ਹਾਂਜੀ, ਇੱਕ ਮੁਰਗਾ ਭੇਜਿਆ ਸੀਗਾ, ਅੱਛਾ ਜੀ, ਅਤੇ ਉਹਨਾਂ 'ਚ ਸਾਨੂੰ ਤਾਂ ਕੋਈ ਚਸਕਾ ਨਹੀਂ ਆਇਆ, ਹਾਂਜੀ, ਕਹਿਦਾ ਆਇਆ ਅਤੇ ਨਾਰਮਲ ਤੋਂ ਨਾਰਮਲ ਤਿੰਨ ਚਾਰ ਕਿਲੋ ਗੋਸ਼ਤ ਨਿਕਲ ਜਾਂਦਾ, ਨਾਲੇ ਉਹ ਸਰਦੀ ਦੀਆਂ ਕੁਕੜੀਆਂ ਸੀ, ਹਾਂਜੀ ਸਰਦੀ ਦੀਆਂ, ਇਹ ਹੈਗੀਆਂ ਗਰਮੀ ਸਰਦੀ, ਗਰਮੀ ਸਰਦੀ ਸਾਡੇ ਬਰਦਾਸ਼ਤ ਕਰਨੀਆਂ, ਇਹ ਇਹ ਕੁਕੜੀਆਂ ਦੂਜੀ ਦੀ ਆਂਡੇ, ਇਹ ਵੀ ਸੀਲ ਲਿਆਂਦੀ ਮੈਂ ਪੱਠੀ ਹੋ ਜਿਹੜੀ ਨਾ ਉਹ ਇਹ ਘਰ ਵਾਲੀ ਆ, ਇੱਕ ਬੇਲੀ ਤੋਂ ਉਸਕੋ ਲਈ ਆ, ਹਾਂਜੀ, ਹਾਂ ਆ ਮਾਸ਼ਾਅੱਲਾ ਨਿਕੇ ਨਿਕੇ ਰੱਖੇ ਨੇ ਕੁੱਲੇ ਜਿਹੜੇ ਕਬੂਤਰ ਆਂਡੇ ਦਿੰਦੇ ਨੇ, ਬਾਹਰ ਕਬੂਤਰੋਂ ਗਏ ਜੰਗਲੀ ਕਬੂਤਰ ਨਹੀਂ ਗਏ, ਹਾਂਜੀ, ਉਹ ਸ਼ਹਿਰ ਕਾ, ਇਹ ਸ਼ਹਿਰ ਕਾ ਮੈਂ ਆਪਣੇ ਇੱਥੇ ਕੋਈ, ਇੱਥੇ ਨਾ ਦੋ ਤਿੰਨ ਮਾਸ਼ਾਅੱਲਾ ਆਂਡੇ ਦੇ ਆ, 6 ਆਂਡੇ ਸੀਗੇ ਉਹ ਨਿਕਲ ਕੇ ਉੱਡ ਗਏ ਬੱਚੇ, ਉੱਡ ਗਏ, ਉਹ ਨਵੀਂ ਇੱਕ ਹੋਰ ਆਂਡੇ ਦੇ ਆਂਡੇ ਹੀ ਆ, ਇੱਥੇ ਹੀ ਇਹ ਵੇਚੀ ਹੈ ਜੀ, ਇਹ ਵੀ ਆ ਇੱਧਰ ਵੀ ਆ ਚਿੜੀਆਂ ਤੇ ਦੇਖੋ, ਅਸੀਂ ਨਾ ਥੋੜਾ ਜਿਹਾ ਚਿੜੀਆਂ ਤੋਂ ਕਦੇ ਅਲਰਜੀ ਨਹੀਂ ਕੀਤੀ, ਰਾਤ ਹਾਂਜੀ ਰਾਤ ਨੂੰ ਕਿਤੇ ਤੁਹਾਨੂੰ ਇੱਕ ਵੀਡੀਓ ਬਣਾ ਕੇ ਦਿਖਾਉਂਗਾ, ਸਾਰੀ ਰਾਤ ਨਾ, ਹਾਂਜੀ, ਇਹਨਾਂ ਦੇ ਵਿੱਚ ਆਲਣੇ ਬਣੇ ਆ ਜੀ, ਤੇ ਚੀ ਚੀ ਦੀ ਆਵਾਜ਼ ਬੜੀ ਪਿਆਰੀ ਲੱਗਦੀ, ਆਲਣੇ ਵਗੈਰਾ ਬਣੇ ਹੋਏ ਹਨ ਕੇ ਘੋਂਸਲੇ, ਹਾਂ ਉਹ ਅੰਡੇ ਦਿੱਤੀ ਹੈ, ਐਸੇ ਵੀਡੀਓ ਰਾਤ ਨੂੰ ਤੁਹਾਨੂੰ 12 1 ਵਜੇ ਨਾ ਜਿਹਦੀ ਰਾਤ ਵੀਡੀਓ ਬਣਾਵਾਂਗਾ, ਤੁਹਾਨੂੰ ਆਵਾਜ਼ ਸੁਣਾਵਾਂਗਾ ਰਾਤ ਨੂੰ, ਰਾਤ ਦੇ ਟਾਈਮ, ਅੱਛਾ ਜੀ, ਇੰਨੀ ਪਿਆਰੀਆਂ ਆਵਾਜ਼ਾਂ ਆਉਂਦੀਆਂ, ਤੀ ਜੀ ਮਾਸ਼ਾਅੱਲਾ ਰੌਣਕ ਲੱਗੀ ਆ, ਅਲਹਮਦੁਲਿਲਾ, ਇੱਧਰ ਜੀ ਆਪਣੇ ਫੀਲਡ ਵਿੱਚ ਬੱਕਰੀਆਂ ਵਾਸਤੇ ਲਈ ਦਾਣੇ ਵਗੈਰਾ ਕਣਕ ਦੇ ਇਹਦੇ ਝੋਲੇ ਗਾਨੇ ਝੋਲੇ ਵਗੈਰਾ, ਹਾਂਜੀ, ਤੇ ਰੱਖੀਆਂ ਉਹ ਬੰਡੇ ਦੀ ਕੋਲੀ ਥੱਲੇ ਪਈਆਂ ਕੁਛ, ਅੱਛਾ, ਉਹ ਤੇ ਆ ਬੜੋਲਾ ਵਾ, ਬੜੋਲਾ ਇਹਦੇ ਵੀ ਭਰਿਆ ਪਿਆ ਦਾਣਿਆਂ ਨਾਲ ਬੱਕਰੀਆਂ ਵਾਸਤੇ, ਤਾਂ ਕਿ ਘਰੋਂ ਘਰ ਵਾਲੇ ਘਰੇ ਰੱਖੇ ਨੇ, ਹਾਂਜੀ, ਤੇ ਇੱਧਰ ਵਾਲੇ ਇੱਧਰ ਰੱਖੇ ਨੇ, ਅੱਛਾ, ਵੀ ਜਾਨ ਜਿਹੜੇ ਜਾਨਵਰਾਂ ਦੀ ਖੁਰਾਕ ਲੈਦਾ, ਅੱਛਾ ਜੀ, ਔਰ ਵਹਾਂ ਪਾਣੀ ਵਗੈਰਾ ਵੀ ਰੱਖਾ ਹੋਇਆ ਜਾਨਵਰਾਂ ਕੋ, रात को दो तीन दिन हो गए बारिश ही आ रही, बारिश रोज़ाना ही बारिश आ रही, कभी रात कभी दिन, यहाँ पानी वगैरह के टप भरे हुए हैं जानवरों के लिए, और एक और जानवर हमारे फार्म पर मौजूद है, ये भेड़ा, ये लेकर आए हम पाक पतन से, इसका भी शौक कर रहे हैं साथ में, दो लेते थे एक नाल चला गया, फार्म की और भी आपको अपडेट बताते रहेंगे, इसलिए चैनल सब्सक्राइब कर लें, ब्लॉग टाइप भी साथ वीडियो आती रहेंगी, इन्हें छत इस छत्तों के चिड़िया बड़े शौक ना जी, शौक ने घोसले बनाए ने निके निके ने, बहुत काफ़ी जगह वो भी घोसला, वो नुक्कड़ ते भी इधर भी आगे भी हाँ जी, असी जानवरों ने सानू वैसे दिली मुहब्बत, अल्लाह पाक तंद बड़ा साडा दिल खुश है, ਰੌਣਕ ਤੇ ਆਈ ਜਿਹੜੀ ਬਾਹਰ ਜੰਗਲਾਂ ਦੀ ਬਣੀ ਪਈ ਇੱਥੇ, ਹਾਂਜੀ, ਅਸੀਂ ਕਦੇ ਚਿੜੀ ਕਾਂ ਕੋਈ ਵੀ ਚੀਜ਼ ਹੋਵੇ ਨਾ, ਅਸੀਂ ਉਹਨਾਂ ਨੂੰ ਸੁਬਹ ਨੂੰ ਲਾਜ਼ਮੀ ਮੰਡਾ ਕੋਈ ਚੀਜ਼ ਹੋਵੇ ਨਾ, ਹਾਂਜੀ, ਚੋਰੀ ਚੋਰੀ ਪਾ ਦਈ ਦੀ ਚਿੜੀ, ਚਿੜੀਆਂ ਚਿੜੀਆਂ ਨੂੰ ਹਰ ਚੀਜ਼ ਨੂੰ ਉੱਪਰ ਮਾਰ ਰੱਖਿਆ, ਬਰਤਨ ਵਗੈਰਾ ਉੱਪਰ ਬਰਤਨ ਰੱਖੇ ਨੇ, ਉਹਨਾਂ ਨੂੰ ਪਾਣੀ ਪੂਣੀ ਰੱਖਿਆ, ਖਰਗੋਸ਼ ਹਰ ਚੀਜ਼, ਬੱਕਰੀ ਜਾਨਵਰ ਬੜੇ ਵੀ ਹੈ, ਜਗ੍ਹਾ ਅੱਲਾ ਪਾਕ ਨੇ ਬਹੁਤ ਬਥੇਰੀ ਦੇ ਦਿੱਤੀ, ਜਿਹੜੇ ਜਗ੍ਹਾ ਦੇ ਸਿਰ ਤੇ ਅੱਲਾ ਪਾਕ ਦੰਦ ਜਿਹੜੇ ਭਰਾਵਾਂ ਦੀ ਦੁਆਵਾਂ ਨਾਲ, ਅੱਛਾ ਜੀ, ਅੱਲਾ ਪਾਕ ਨੂੰ
ਬਹੁਤਾ ਦੇਵੇ, ਇੰਨਾ ਕੁ ਦੇਵੇ ਅੱਲਾ ਨੂੰ ਜ਼ਿੰਦਗੀ ਕਰੇ, ਜਿਹਨੇ ਦੁਆਵਾਂ ਕਰਕੇ ਸਾਨੂੰ ਇਸ ਮੰਜ਼ਿਲ ਤੇ ਪਹੁੰਚਾਇਆ। ਅੱਲਾ ਪਾਕ ਰਹਿਮਤ ਕਰੇ ਸਭ ਤੇ, ਕਿਉਂਕਿ ਅੱਗੇ ਜਗ੍ਹਾ ਸੌੜੀ ਸੀਗੀ, ਹੁਣ ਜਿੰਨਾ ਜਿਵੇਂ ਜਿਵੇਂ ਜਗ੍ਹਾ ਜ਼ਿਆਦਾ ਉਵੇਂ ਸ਼ੌਂਕ ਵੀ ਜ਼ਿਆਦਾ ਕਰੀ ਜਾ ਰਹੇ ਹਾਂ ਯਾਰ, ਸਾਡਾ ਕੋਈ ਯਾਨੀ ਕਿ ਸ਼ੌਂਕ ਵੀ ਅੱਗੇ ਹੋਵੇ। ਐ ਮੁਰਗੀਆਂ ਤਾਂ ਰੱਖੀਆਂ, ਕੋਈ ਭੈਣ ਭਰਾ ਆਇਆ ਨਾ ਉੱਥੋਂ ਜੋ ਗੋਸ਼ ਲੈਣਾ, ਨਸੀਲ ਮੁਰਗਾ ਦੂਸਰੇ ਬਲੈਲਰ, ਆਪਣਾ ਇੱਕ ਦੋ ਫੜੇ ਰਮਾਨ, ਦੋ ਕੀਤੇ ਦੋ ਤਿੰਨ ਤਿੰਨ ਕਿਲੋ ਵੀ ਹੋਏ, 6 ਕਿਲੋ ਗੋਸ਼ਤ, 6 ਕਿਲੋ 8 ਜੀ 10 8 ਜੀ ਖਾ ਨਹੀਂ ਸਕਦੇ। ਓਕੇ, ਆਪਾਂ ਇੱਕ ਕੁੱਤੇ ਵੀ ਦੋ ਚਾਰ ਵੀ ਰੱਖੇ ਹੋਏ ਨੇ। ਹਾਂਜੀ ਹਾਂਜੀ, ਉਹ ਸਾਰੇ ਚਾਰ ਪੰਜ। ਇੱਕ ਕੁੱਤਾ ਆਪਣਾ ਆਇਆ ਸੀ, ਕਿੱਥੋਂ ਆਇਆ ਸੀ ਉਹ? ਉਹ ਪਿਸ਼ਾਵਰੋਂ ਆਇਆ, ਪਿਸ਼ਾਵਰੋਂ ਆਇਆ ਸੀ ਸਪੈਸ਼ਲ, ਬਨੂ ਘਾਟ ਵਾਲੀ ਸਾਈਡ, ਬਨੂ ਘਾਟ। ਉਹ ਖਾਨ ਸਾਹਿਬ ਸੱਜਦ ਬਾਦਸ਼ਾਹ ਨੇ ਸਰਕਾਰ, ਅੱਛਾ ਜੀ, ਉਹਨਾਂ ਨੇ ਭੇਜਿਆ, ਬੜਾ ਆਪ ਲੈ ਕੇ ਆਏ ਨੇ, ਏਡੇ ਅੱਲਾ ਦੇ ਨੇਵਰੀ ਤੇ ਨੇਕ ਬੰਦੇ, ਅੱਛਾ ਜੀ, ਜਿਹਨੇ ਸਾਨੂੰ ਉੱਥੋਂ ਕੁੱਤਾ ਲੈ ਕੇ ਸਾਡੇ ਵਾਸਤੇ ਆਏ ਸਪੈਸ਼ਲ। ਉਹ ਕਹਿ ਰਹੇ ਮੈਂ 2 ਦਿਨ ਉਸ ਕੁੱਤੇ ਕੇ ਪਿੱਛੇ, ਯਾਨੀ 1 ਮਹੀਨਾ ਉਹਨੇ ਪਹਿਲੇ ਨਾ ਕਸ਼ਮੀਰ ਗਿਆ, ਨਹੀਂ ਨਹੀਂ 2 ਦਿਨ ਟੁਰ ਕਰ ਗਏ ਥੇ ਪੈਦਲ, ਬੱਕਰਵਾਲ ਵਾਲਿਆਂ, ਹਾਂਜੀ ਪੈਦਲ ਸਫ਼ਰ ਕੀਆ ਉਹਨਾਂ ਨੇ, ਮਾਰੇ ਬੱਕਰੀਆਂ ਨੇ ਉਹਦੇ ਕਸ਼ਮੀਰ 'ਚ, ਹਾਂਜੀ ਉਹਨਾਂ ਕੋਲ ਜਾ ਕੇ ਪੈਦਲ ਜਾ ਕੇ ਅਫਗਾਨਿਸਤਾਨ 'ਚ ਗਏ, ਅਫਗਾਨਿਸਤਾਨ ਕਾਹਲ ਕਾਬਲ ਮੇ, ਹਾਂਜੀ ਕਾਬਲ, ਉਹ ਵੀ ਤੁਹਾਨੂੰ ਜਾਨਵਰ ਵਿਖਾਉਂਦੇ ਆ ਜਿਹੜਾ ਸਾਨੂੰ ਹੋਇਆ, ਉਹ ਵੀ ਦਿਖਾਤੇ ਹੈ ਆਪਕੋ, ਉਹ ਬੈਠਾ ਬਾਹਰ। ਯੇ ਜੀ ਉਹ ਕੁੱਤਾ ਡੋਗ ਹੈ ਜੋ ਅਫਗਾਨਿਸਤਾਨ ਸੇ ਆਇਆ ਥਾ, ਅਫਗਾਨਿਸਤਾਨ ਸੇ ਦੋਸਤ ਹੈ ਜ਼ਹੇਬ ਸ਼ਾਹ ਉਨਕਾ ਨਾਮ ਹੈ, ਵੋ ਲੇ ਕਰ ਆਏ ਥੇ, ਵੋ ਹੈ ਤੋ ਵੋ ਇਸਲਾਮਾਬਾਦ ਸੇ ਹੈ ਕੁੱਤੋ, ਵੋ ਵਹਾਂ ਗਏ ਥੇ ਹਮਾਰੇ ਲਈ ਸਪੈਸ਼ਲ, ਵਹਾਂ ਕੇ ਚਰਵਾਹੋਂ ਕੇ ਪਾਸ ਯੇ ਕੁੱਤੇ ਹੋਤੇ ਹੈ ਰਾਖੀ ਵਗੈਰਾ ਕੇ ਲੀਏ, ਵਹਾਂ ਸੇ ਲੇ ਕਰ ਆਏ ਥੇ। ਇਸ ਕੁੱਤੇ ਕਾ ਪੂਰੀ ਨਸਲ ਕਾ ਤੋ ਮੁਝੇ ਨਹੀਂ ਪਤਾ, ਆਪਕੋ ਪਤਾ ਹੋ ਤੋ ਕਮੈਂਟ ਕਰਨਾ। ਵੈਸੇ ਯੇ ਕੁੱਤਾ ਰਾਖੀ ਕੇ ਲੀਏ ਸਭਸੇ ਬੈਸਟ ਹੈ, ਵੋ ਕਹਿ ਰਹੇ ਬੱਕਰੇ ਆਪਣੇ ਕੋ ਮੱਥਣ ਕੋ, ਇਹ ਜੀ ਮਿਰਚ, ਹਰੀ ਮਿਰਚ, ਹਰੀ ਮਿਰਚ ਤੇ ਅਦਰਕ, ਅਦਰਕ, ਧਨੀਆ, ਧਨੀਆ ਆਪਣੇ, ਪੁਦੀਨਾ, ਪੁਦੀਨਾ, ਪੁਦੀਨਾ ਤੇ ਸਫੈਦ ਜੀਰਾ, ਸਫੈਦ ਜੀਰਾ, ਇਹ ਤੇ ਜਵੈਣ ਮਾੜੀ ਪਾਈ ਥੋੜੀ ਵਿੱਚ, ਇਹ ਸਿਰਫ ਨਾ ਇਹਦੇ ਮੂੰਹ 'ਚ ਨਾ ਗੋਡਿਆਂ ਨੂੰ ਦਰਦਾਂ ਵਾ, ਗੋਡਿਆਂ ਨੂੰ ਦਰਦਾਂ ਜੀ, ਇਹ ਨਾ ਇਸ ਤਰ੍ਹਾਂ ਕਰਕੇ ਨਾ ਇੱਥੋਂ ਮੂੰਹ ਫੜਨਾ, ਇਹ ਪਕੜਨੇ ਦਾ ਤਰੀਕਾ ਥੋੜ੍ਹਾ ਪਕੜਨੇ ਦਾ ਤਰੀਕਾ, ਪਹਿਲੇ ਸਭ ਤੋਂ ਪਹਿਲੇ ਇੱਥੋਂ ਫੜਨਾ, ਅੱਛਾ ਜੀ, ਮੜ ਕੇ ਮੈਂ ਇਸ ਤਰ੍ਹਾਂ ਫੜ ਲੈਣਾ, ਮੁੜ ਕੇ ਦੁਬਾਰਾ ਇਸ ਤਰ੍ਹਾਂ ਫੜ ਲੈਣਾ, ਕੰਨ ਫੜ, ਅੱਛਾ ਇੱਕ ਆਦਮੀ ਕੋਲ ਥੋੜ੍ਹੀ ਨਹੀਂ, ਹੱਥ ਨਾਲ ਦਿੱਤਾ ਜਾਂਦਾ, ਅਸੀਂ ਹੱਥ ਨਾਲ ਦੇ ਲੈਂਦੇ ਹਾਂ, ਅੱਛਾ ਜੀ, ਅਤੇ ਜ਼ਿਆਦਾ ਤੌਰ ਹੋਵੇ ਨਾ ਮੰਦਾ ਵਿੱਚ ਚਮਚੀ ਭਰ ਲਈ ਚਮਚ, ਇਹ ਇੱਕ ਸਾਈਡ ਤੋਂ ਲਾ ਕੇ ਉਹ ਤੋਂ ਗੂਠੇ ਨਾਲ ਮਾੜਾ ਕੇ ਵਿੱਚ ਗਈ ਲਈ ਚੜੀ ਨਾ, ਹਾਂਜੀ, ਇਹ ਹੁਣ ਮਾੜਾ ਚੱਪਣ ਲੱਗ ਪਏਗਾ, ਇਹਦੇ ਵਿੱਚ 2 ਮਿੰਟ ਰੱਖਣ ਲਈ ਦੇਰ ਆ, ਉਂਗਲ ਨੂੰ ਲਾਵਾਂਗੇ ਅਤੇ ਚਮਚੀ ਸਾਫ਼ ਹੋ ਗਈ, ਹਾਂਜੀ, ਇਹਨੂੰ 3-4 ਚਮਚੀਆਂ ਸਿਰਫ ਵਾਈਬਾਦੀ ਤੋਂ, ਜ਼ਹਿਰ ਬਾਦ ਨੂੰ ਗਰਮੀ ਵਿੱਚ ਬਹੁਤ ਚੰਗੀ ਆ, ਅੱਛਾ, ਅਦਰਕ ਇਹ ਹਰੀ ਮਿਰਚ ਪੁਦੀਨਾ ਨਾਰ ਦਾਣਾ ਬੰਦਾ ਰਗੜ ਲਵੇ, ਇਹ ਸਿਰਫ ਗਲੰਡਰ ਕੀਤਾ ਵੀ ਨਾਰ ਦਾਣਾ ਪਾਇਆ ਜੇ, ਇਹ ਹਾਜਮੇਦਾਰ ਆ ਜਿਹੜਾ ਅੰਦਰ ਦਾ ਜ਼ਹਿਰ ਜ਼ੂਰ ਨਾ, ਹਾਂਜੀ, ਇਹ ਸਾਰਾ ਮਾਰ ਦਿੰਦੇ ਆ, ਅਸੀਂ ਮੁੱਠਾਂ ਦੇ ਦੀ ਤਾਂ ਪਰ ਲੋਕ ਨਵੇਂ ਲੋਕ ਦੱਸਣ ਦੇ ਹਾਂ, ਹਾਂਜੀ, ਚਲੋ ਯਾਰ ਤੁਸੀਂ ਹੱਥ ਨਾਲ ਬਣਾ ਲਿਆ ਜੇ ਕਿਤੇ, ਹਾਂਜੀ ਹਾਂਜੀ, ਕੁਛ ਵੀ ਨਹੀਂ ਹੁੰਦਾ, ਲੋਕਾਂ ਦੇ ਮੂੰਹ ਵੱਡਾ ਜਾਏਗਾ ਨਾ, ਕੁਛ ਵੀ ਨਹੀਂ ਹੁੰਦਾ, ਬਸ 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 ਇਹਨੂੰ ਨਾ, 2 ਦਿਨ ਹੋ ਗਏ ਨਾ ਹਰੀ ਮਿਰਚ ਦਿੰਦੇ ਨੂੰ, ਹਾਂਜੀ, ਇੱਕ ਡੰਗ ਛੱਡ ਕੇ 1 ਦਿਨ ਦੇਈਦਾ, ਨਾਲ ਤੇਲ ਵੀ ਦੇਈਦਾ ਸੁਬਹ ਦੇ ਟਾਈਮ, ਤੇਲ ਦੇ ਦੇਈ ਅਤੇ ਹਲਦੀ, ਤੇਲ ਦਹੀਂ ਹਲਦੀ, ਹਲਦੀ ਇਹਦੇ ਵਾਸਤੇ ਜਿਹੜੇ ਜ਼ਖਮ ਇਹਦੇ ਖੁਸ਼ਕ ਕਰਦੇ ਨੇ ਅੰਦਰ ਜਾ ਕੇ, ਲਓ ਜੀ ਉਹ ਖਾ ਲਿਆ, ਯੇ ਜਿਸਕੇ ਪਾਓ ਕੋ ਵਾਈਵਾਦੀ ਹੋਈ ਥੀ, ਵਾਈਵਾਦੀ ਆ ਨਿਕਲੇ ਜ਼ਹਿਰ ਬਾਦ, ਯੇ ਥੋੜਾ ਜ਼ਹਿਰ ਬਦਬ ਠੀਕ ਹੋਣੇ ਲਗਾ, ਹਾਂਜੀ, ਹੁਣ ਦੂਜਾ ਨੰਬਰ ਆਏਗਾ ਗੁੱਡੋ ਬੱਕਰੀ ਦਾ, ਦੂਸਰੀ ਨੰਬਰ ਪਰ ਮੱਥਾ ਨਾ ਜੀ, ਇਸਕਾ ਨਾ ਮੱਥਾ ਨਾ, ਯੇ ਗੁੱਡੋ ਬੱਕਰੀ ਆ ਰਹੀ, ਇਸਕਾ ਇੱਕ ਕਾਨ ਕਟਾ ਹੁਆ, ਮਸ਼ਹੂਰ ਹੈ ਇਹਦੇ ਬੱਕਰੇ ਬਰੀਡਰ ਬਹੁਤ ਰੱਖੇ ਆ, ਇਸਕੇ ਬਰੀਡਰ ਆਗੇ ਵੀ 2-3 ਹਮਾਰੇ ਪਾਸ ਹੈ, ਕੋਈ ਦੋਸਤ ਲੈ ਗਏ ਆ, ਹਾਂਜੀ, ਇੱਕ ਲੈ ਗਏ ਇੱਥੇ, ਇਹਨੂੰ ਅਲਰਜੀ ਹੋ ਗਈ ਸੀਗੀ, ਹਾਂਜੀ, ਸਾਰੇ ਜਿਸਮ ਨੇ ਸਾਰਾ ਜਿਸਮ ਅਲਰਜੀ ਹੋ ਗਈ ਥੋੜੀ ਜੇ, ਇਸਕੇ ਅਜੇ ਕਹਿੰਦਾ ਇਹਦੇ ਮੂੰਹ 'ਚ ਪੱਠੇ ਆ ਜੀ, ਇਹ ਜਿਹੜੇ ਪੱਠੇ ਨਾ, ਹਾਂਜੀ, ਇਹ ਨਵੇਂ ਜਾਣੇ ਚਾਹੀਦੇ ਅੱਗੇ, ਦਵਾਈ ਦੇਣੇ ਸੇ ਪਹਿਲੇ ਨਾ ਜਾਨਵਰ ਕੇ ਮੂੰਹ ਮੇ ਇੱਕ ਮੂੰਹ ਸਾਫ਼ ਕਰਨਾ, ਹਾਂਜੀ, ਮੂੰਹ ਸਾਫ਼ ਕਰ ਲੈਣਾ, ਮੂੰਹ ਦੇ ਵਿੱਚ ਗਾਲੀ ਵੀ ਹੋ ਸਕਦੀ, ਉਸ ਮੂੰਹ ਮੇ ਗਾਲੀ ਕਰਤਾ ਹੋ ਉਹ ਅੰਦਰ ਹੋਤੀ, ਬਸ ਅੱਗੇ ਲਿਆਓ, ਇੱਥੇ ਇੱਕ ਫੜ ਲਓ,
ਦੇ ਚਮਚ ਪਾ ਦਿਆ इस तरह मुठाना दे देना है हाथ ना फड़ के ना जी इस तरह दे दा होता जी वो चीज़ है मुठना साढ़ा आ तजर्बा वा देखो नवे बंद नहीं ना इस गल का पता उन्हें वो तिड़ भी हाथ आ जाए आ जाना होंगे उन्होंने हाथ हाँ जी तो सानू अल्लाह खैर करे अल्लाह पाक तंदुरुस्ती दे हो गया वेखना उन्हें पंजे उंगलों मूहे दिख रही हैं चार बारह मर्चा हाँ जी तो चार चार मर्च आएगी अच्छा जी थोड़ा का अदरक सी अदरक डेग डाली अच्छा जी मैं पुदीना सी का थोड़ा का पुदीना मशीन जी ग्लंडर कर दिता अच्छा जी करके नमक पाया बिच हाँ जी वो ना भी नमक ना मूँह करारा हो जाए हाँ जी बाकी ये जानवर की खुराक है भी वो छोटे है वो बड़े ने बहुत दी वाइबादी वासड़ी वाइबादी जहर बाद जो जहर बाद जिसम जो चलिया सारे कंट्रोल च करेगा यह गर्मी का पुदीना अनारदाना हाँ जी हरी मिर्च अदरक थूम भी पा सकते जी थना पा सकते जो थना फलता कोई थोड़ा मोटा नींबू भी पा सकते जी इन ग्लैंडर करके छलसी भी दे सकते जी नालके भी दे सकते छोटे भी एम एल सी पंजा एम एल नहीं होंगी अपने सरिंज भी दे सकते बकरी ये बकरी और बच्चे बड़ा ब्रीडर घर में से बाकी जानवर चराई पर गए हैं और इनको हमने लहसुन अभी ये दूसरा ताज़ा लेकर आए हैं फसल में से यहाँ ये मंडा भी डाला हुआ है ये देखें जानवर मंडा भी खा रहे हैं साथ गीला लहसुन भी है ड्राई लहसुन इधर डाला हुआ है ये देखें छोटा बच्चा जी इस तरह फड़ी चूंडी एक हाँ जी इस तरह अच्छा जी गले दे बेच इंदे भी खतरा होंदा उंगल ना हाँ हाँ खतरा इंदे भी होंदा क्यों इंदे खतरा को तो सानू पता ना वैसे हाँ जी सुबह तो लगे शाम तक रखी उंगल सानू पता भी इत्थे नहीं बढ़नी हाँ जी नवे बंदे दी खांदा उंगल वढ़ के सड़ी है इसके दो कितने कितने बच्चे रह गए सात सी दो मैं कुत्ता रखा थी अच्छा जी तीन बच्चे पता नहीं लगा उन्हें चार फल गया अच्छा जी उस बाद निगरान करती कुत्ते ने बांध दिता अच्छा हूँ माशाल्लाह कुत्ते ने समझाया भी दो दबके मारे अच्छा जी जो लागे बैठा रहे लागे नहीं होता बच्चों के पहले उन्हें खरे नवी चीज़ की आई है अच्छा और